स्पेशल टास्क फोर्स ने गांव सुल्तान विंड स्थित आकाश एवेन्यू में अकाली दल के नेता अनवर मसीह की कोठी में चल रही हेरोइन बनाने की लेबोरेटरी का पर्दाफाश कर एक अफगानी नागरिक सहित 6 तस्करों को गिरफ्तार किया है। इन तस्करों में से 4 को अमृतसर व 2 को मोहाली से काबू किया गया है। पुलिस ने आरोपियों से करीबन 194.45 किलो हेरोइन, 25 किलो कैफीन, 38 किलो डेक्स्ट्रोमेथ्रोफेन पाउडर व 207 किलो केमिकल के साथ मौके से मिक्सर ग्राइंडर, बर्नर, कंटेनर व टेस्ट करने का उपकरण भी बरामद किया है। बरामद हेरोइन की खेप की अंतर्राष्ट्रीय बाजार में कीमत करीबन 970 करोड़ रुपए से ज्यादा की आकी जा रही है। सभी तस्करों पर एनडीपीएस व आर्म्स एक्ट अधीन केस दर्ज कर अदालत से पुलिस रिमांड भी हासिल कर लिया गया है। यह खुलासा एडीजीपी एसटीएफ हरप्रीत सिंह सिद्धू ने पत्रकार सम्मेलन में किया, जिनके साथ आईजी कौस्तुभ शर्मा, पुलिस कमिश्नर डॉक्टर सुखचैन सिंह गिल, एआईजी रशपाल सिंह, डीएसपी भविंदर महाजन व एसटीएफ के अन्य अधिकारी मौजूद थे। पकड़े गए आरोपियों की पहचान अरमान बसमल निवासी अफगानिस्तान, तस्करी रैकेट का किंग पिन अंकुश कपूर, सुखविंदर सिंह निवासी नौशहरा खुर्द, मेजर सिंह निवासी नौशहरा खुर्द, तमन्ना निवासी नजदीक एनएम सिनेमा और सुखबीर सिंह हैप्पी निवासी अजनाला रोड के रूप में की गई है। अमृतसर से सनी सहोता की रिपोर्ट। एसटीएफ ने केस हेरोइन सप्लाई का अनर्थ किया, फड़िया, उस बारे तो ब्रीफ करने लिए इतने कट्ठे हुए हैं। ये केस की जिहड़ी सुपरविजन है वो साढ़े आई जी श्री कौस्तुभ शर्मा ने की, जिहड़ा ऑपरेशन हैगा एक्सीक्यूशन सारी श्री रशपाल सिंह एआईजी एसटीएफ ने की। इस केस की खासियत यह हैगी कि 194 किलो प्लस रिकवरी हैगी है हेरोइन दी इस गैंग तो। 2 केस रजिस्टर्ड ने, पहला केस हैगा FIR नंबर 20 STF 29 तरीक का, इस दे विच 6 किलो रिकवर हुए ते 2 लोग अरेस्ट हुए हैं, एक अंकुश कपूर हैगा ते एक हैप्पी हैगा। दूजा केस 30 तरीक का हैगा, उस दे विच 188 किलो .45 188.45 ग्राम किलोग्राम्स जिहड़ा हैगा हेरोइन रिकवर हुई है। इहदे नाल डेक्स्ट्रामोरफीन कैफीन होर जिहड़े मिक्सर्स हैगे ते करीब 200 किलो केमिकल जिहड़ा सबसटेंस हैगा रिकवर होया हैगा। इस सबसटेंस नूं असीं बाद दे विच चेक करा के इहदा एग्जैक्ट एनालिसिस जदों आऊगा उह असीं दस सकांगे भी की चीज़ है। दूजे केस दे विच 4 होर लोग अरेस्ट होए हैं, जिन्हां दे विच एक अफगान नैशनल है, 3 लोकल ने। जिहड़ा अफगान नैशनल है उहदा नाम अरमान है, वह कुछ दिन पहला करीब 19 तरीक नूं दिल्ली उतरिया सीगा, जिथे रह रहे सीगे ते इन्हां ने एक लैब बनाई हुई सीगी जिथे हेरोइन नूं रिफाइन करदे सीगे ते उस रिफाइनिंग तो बाद अगे वेचदे सीगे। साढ़े कोल सोर्स इनफॉर्मेशन आई सीगी जिस दे विच सारे फड़े गए, स्पॉट तो रिकवरी हुई है ते एग्जीक्यूटिव मजिस्ट्रेट साहब नूं लिजा के मौके तो रिकवरी हुई है। दूजी गल इहदे च हैगा कुछ इहदे च इंटरनेशनल लिंक सामने आए है रिगार्डिंग वन स्पेसिफिक परसन सिमरजीत संधू, उसका रोल अगे आया हैगा, लेकिन हाल ही वो बंदा प्रोक्लेम डिफेंडर हैगा गुजरात दे केस दे विच। जदों अरेस्ट होया उस तो बाद असी अगे उहदी तफतीश लैके जा सकते हैं। इन ब्रीफ आ हालात हैगे केस दे ते सानू उम्मीद है कि इन्नी भारी रिकवरी तो बाद वी विल बी एबल टू फर्दर टेक इफेक्टिव एक्शन अगेंस्ट ऑल सप्लाई लाइन्स एंड दिस इज़ वन ऑफ द मोस्ट इफेक्टिव
and efficient actions taken by the local police and the STF. I'll welcome any questions. One question at a time. ਇਹਨਾਂ ਵਿੱਚੋਂ ਇੱਕ ਲੜਕੀ ਅਰੈਸਟਡ ਹੈਗੀ ਹੈ ਲੇਕਿਨ ਉਸ ਦਾ ਐਕਚੁਅਲ ਰੋਲ ਡਰੱਗਸ ਦੇ ਮਾਮਲੇ ਵਿੱਚ ਕੀ ਹੈ ਉਹ ਹਾਲੀ ਪੂਰੀ ਤਰ੍ਹਾਂ ਵੈਰੀਫਾਈ ਹੋਣਾ ਹੈ। ਸ਼ੀ ਵਾਜ਼ ਪ੍ਰੈਜੈਂਟ ਐਟ ਦਾ ਸਪੋਟ, ਸ਼ੀ ਹੈਜ਼ ਬੀਨ ਅਰੈਸਟਡ ਫਰੋਮ ਦੇਅਰ, ਬਟ ਹਰ ਐਗਜ਼ੈਕਟ ਰੋਲ ਇਜ਼ ਯੈਟ ਟੂ ਬੀ ਵੈਰੀਫਾਈਡ ਰਿਗਾਰਡਿੰਗ ਦ ਡੀਟੇਲਸ। ਕਾਂਗਰਸੀ ਨੇਤਾ ਕੇ ਬੇਟੇ ਕਾ ਹੱਥ ਹੈ ਕਿ ਆਇਆ ਸਾਹਮਣੇ? ਅਭੀ ਫਿਲਹਾਲ जो है हमारे पास कोई ऐसा नहीं है, लेकिन सुन लो, लेट मी कंप्लीट वन। जिस दा भी आऊगा, किसी दा भी होगा, वी विल इन्वेस्टिगेट इट प्रॉपर्ली। ठीक है सर, कोठी की थी मेरी यार, मेरा कोठी थी, वो किस बंदे दी है? वो कह रहे किसी अकाली लीडर की कोठी है जी, जी नहीं कोठी की तो बढ़ेगा स्मरण तो ना। आई एम नॉट अवेयर कि केड़े केड़े पॉलिटिकल पार्टी दा कोई बंदा हैगा। जिस कोठी तो समान फड़े और एड्रेस तो उन्होंने बताएगा। It was hired from Anwar Masih. Today is the first day of investigation. The case was registered last night. We will investigate. Jida bhi role hoya, it will be investigated. Je oda banda hega, utte karwai hogi. Lekin off hand assi hon nahi keh sakde ke ki ਐਗਜ਼ੈਕਟ ਜਿਹੜਾ ਹੈਗਾ ਕਿਸ ਦਾ ਰੋਲ ਹੈ, ਕਿਉਂਕਿ ਹਾਲੀ ਉਹ ਇਨਵੈਸਟੀਗੇਟ ਨਹੀਂ ਅਸੀਂ ਕੀਤਾ। ਆਪਣੇ ਪੁੱਛ ਲਿਆ, ਕਿਸੇ ਹੋਰ ਕੋ ਪੁੱਛ ਲਿਆ ਹੈਜੀ? ਨਹੀਂ, ਇਹ ਪ੍ਰੋਕਲੇਮਡ ਅਫੈਂਡਰ ਹੈਗਾ। ਗੁਜਰਾਤ ATS ਨੇ ਕੇਸ ਦਰਜ ਕੀਤਾ ਸੀਗਾ ਪਿਛਲੇ ਸਾਲ, 300 ਕਿਲੋ ਹੈਰੋਇਨ ਦਾ, ਉਸ ਦੇ ਵਿੱਚ ਇਹ ਪਕੌੜਾ ਹੈਗਾ। ਆਈ ਜੀ ਸਾਹਿਬ ਆਂਸਰ ਕਰਨਗੇ ਇਸ ਨੂੰ। ਇਹਦੇ ਵਿੱਚ ਜਦੋਂ ਹੈਪੀ ਦੀ ਅਰੈਸਟ ਹੋਇਆ ਵੈਪਨ, ਔਰ ਇੱਕ ਸਮਾਲ ਵੈਪਨ ਹੈ ਪਿਸਟਲ 32 ਬੋਰ ਦਾ, ਉਹ ਅਸੀਂ ਰਿਕਵਰ ਕੀਤਾ ਹੋਇਆ ਆਪਣੇ ਕੇਸ ਵਿੱਚ। ਇਹ ਹਾਲੀ ਅੰਡਰ ਕਿਤੇ ਹੋਰੋਂ ਆਈ ਹੈ ਜੀ, ਸੋ ਦੈਟ ਇਜ਼ ਮੈਟਰ ਆਫ ਇਨਵੈਸਟੀਗੇਸ਼ਨ। ਐਟ ਦਿਸ ਸਟੇਜ ਵੀ ਕੈਨੋਟ ਸੇ ਐਗਜੈਕਟਲੀ ਕਿ ਕਿੱਥੋਂ ਆਈ, ਇਟ ਵਿਲ ਟੇਕ ਸਮ ਟਾਈਮ। ਬਟ ਜਿਹੜਾ ਅਫਗਾਨਿਸਤਾਨ ਦਾ ਨੈਸ਼ਨਲ ਹੈਗਾ, ਉਸਦਾ ਰੋਲ ਜਿੰਨਾ ਹੁਣ ਤੱਕ ਸਾਹਮਣੇ ਆਇਆ ਉਹ ਹੈਗਾ ਹੈਰੋਇਨ ਨੂੰ ਰਿਫਾਈਨ ਕਰਨਾ, ਪਿਓਰੀਫਾਈ ਕਰਨਾ, ਅਤੇ ਉਹਦੇ ਵਿੱਚ ਮਿਕਸਿੰਗ ਕਰਨੀ ਤਾਂ ਕਿ ਉਹਦੀ ਕੁਆਂਟਿਟੀ ਵਧਾ ਕੇ ਵੇਚੀ ਜਾਵੇ। ਸੋਰੀ, ਹਾਂਜੀ ਮੈਂ ਦੱਸਿਆ, ਡੈਕਸਟਾਮੋਰਫੀਨ ਐਂਡ ਕੈਫੀਨ ਐਂਡ ਇੱਕ ਅਨਡਿਸਕਲੋਜ਼ਡ ਕੈਮੀਕਲ ਸਬਸਟੈਂਸ ਹੈਗੀ, ਦੈਟਸ ਲਿਕੁਇਡ ਔਰ ਸਿਕਸ ਡਰਮਸ, ਸਿਕਸ ਡਿਫਰੈਂਟ। ਜਿਹੜੇ 6 ਡਰਮ ਨੇ ਉਹਦੇ ਵਿੱਚ ਕੈਮੀਕਲ ਸਬਸਟੈਂਸ ਹੈਗੀ। ਵੀ ਡੋਂਟ ਨੋ ਦ ਐਗਜ਼ੈਕਟ ਅਨਾਲਿਸਿਸ ਕੈਮੀਕਲ ਸਬਸਟੈਂਸ ਕੀ ਹੈ, ਜਦੋਂ ਆਊਗਾ ਉਹ ਦੱਸ ਦਾਂਗੇ। ਸਰ, ਇਹਨਾਂ ਦੇ ਖਿਲਾਫ ਕੋਈ ਪਹਿਲਾਂ ਮੁਕੱਦਮਾ ਦਰਜ ਸੀਗਾ ਸਰ ਇਹਨਾਂ ਦੇ ਵਿੱਚੋਂ, ਔਰ ਇਹਨਾਂ ਨੇ ਇੰਡੀਆ ਦੇ ਵਿੱਚ ਵੇਚਣੀ ਸੀ ਜਾਂ ਪੰਜਾਬ ਦੇ ਵਿੱਚ ਜਾਂ ਕਿਸੇ ਹੋਰ ਸਟੇਟ ਦੇ ਵਿੱਚ? ਹਾਲੀ ਤੱਕ ਜਿੱਥੇ ਵੇਚਣ ਗਏ ਸੀਗੇ, ਵੀ ਹੈਵ ਮੈਨੇਜ ਟੂ ਅਰੈਸਟ ਦਮ। ਵੀ ਵਿਲ ਗੈਟ ਮੋਰ ਡਿਟੇਲਸ ਕਿ ਜਿੱਥੇ ਜਿੱਥੇ ਇਹਨਾਂ ਦਾ ਨੈਟਵਰਕ ਸੀ। ਹਾਂਜੀ ਸਰ, 188 ਕਿਲੋਗ੍ਰਾਮ ਹੈਰੋਇਨ, ਦਿਸ ਇਜ਼ ਮੈਨੂਫੈਕਚਰਡ ਇਨ ਇੰਡੀਆ ਔਰ ਦਿਸ ਇਜ਼ ਇਨ ਅਡਲਟਰੇਟਡ ਫਾਰਮ? No, this is probably imported from outside and it is 194 kgs. It was being mixed over here for further sale. ਉਹਨੂੰ ਕੱਟ ਕਰਦੇ ਆ, ਉਹਦੀ ਜਿਹੜੀ ਹੈਗੀ ਆ ਹੋਰ ਚੀਜ਼ਾਂ ਵਿੱਚ ਪਾ ਕੇ ਉਹਨੂੰ ਮਿਕਸ ਕਰਕੇ ਅੱਗੇ ਵੇਚਦੇ ਆ। ਅਤੇ ਹੋ ਸਕਦਾ ਇਸ ਹੈਰੋਇਨ ਜਿਹੜੀ ਆਈ ਹੈ ਇਸ ਦੇ ਵਿੱਚ ਕੋਈ ਹੋਰ ਚੇਂਜਸ ਕਰਨ ਲਈ ਉਹ ਜਿਹੜਾ ਕੈਮੀਕਲ ਇਹਨਾਂ ਨੇ ਐਕਸਪੋਰਟ ਬੁਲਾਇਆ ਸੀਗਾ ਅਫਗਾਨੀ, ਉਹਨੂੰ ਉਹਦੇ ਲਈ ਯੂਜ਼ ਕਰਦੇ ਹੋ। ਇਹ ਦੇਖਣੇ ਕੀ ਬਾਤ ਹੈ ਕਿ ਵੈਦਰ ਦੇਰ ਇਜ਼ ਐਨੀ ਨੈਗਲੀਜੈਂਸ ਔਰ ਲੈਪਸ ਔਨ ਦਾ ਪਾਰਟ ਆਫ ਦਾ ਪੁਲਿਸ। ਵੀ ਵਿਲ ਐਗਜ਼ਾਮਿਨ ਇਟ ਐਜ਼ ਵੀ ਗੋ ਅਲੋਂਗ ਇਨ ਦਾ ਇਨਵੈਸਟੀਗੇਸ਼ਨ, ਬਟ ਪ੍ਰਾਈਮਾ ਫੇਸ ਆਈ, ਇਟ ਮੇ ਨੋਟ ਬੀ ਕਰੈਕਟ ਟੂ ਬਲੇਮ ਐਨੀਬਡੀ ਐਜ਼ ਆਫ ਨਾਓ। ਵੀ ਵਿਲ ਐਗਜ਼ਾਮਿਨ ਇਟ ਲੇਟਰ, ਜੇ ਕਿਸੇ ਦਾ ਆਉਂਦਾ ਵੀ ਵਿਲ ਟੇਕ ਇਟ ਅਪ ਵਿਦ ਦ ਕਮਿਸ਼ਨਰ। ਸਰ, ਇਹਨਾਂ ਦੇ ਹੋਰ ਕਾਰੋਬਾਰ ਕੀ ਚੱਲਦੇ ਸੀ ਨਾਲ? ਅੰਕੁਸ਼ ਕਪੂਰ ਜਿੰਨਾ ਹੁਣੇ ਤੱਕ ਤਫਤੀਸ਼ 'ਚ ਆਇਆ ਹੈਗਾ, ਉਹ ਇੱਕ ਕਲੋਥ ਬਿਜ਼ਨਸ ਰਨ ਕਰਦਾ, ਕਾਫੀ ਵੈਲ ਆਫ ਬੰਦਾ ਹੈਗਾ। ਇਹ ਮੇਰੇ ਖਿਆਲ ਕੁਈਨਸ ਰੋਡ 'ਤੇ ਉਹਦੀ ਕਲੋਥ ਦੀ ਦੁਕਾਨਾਂ ਨੇ ਦੋ। ਕਸਟਮਰ ਕਿਹੜਾ ਬੜਾ ਹੈ?
ਫੜਿਆ ਨਹੀਂ ਗਿਆ ਇਟਲੀ ਪ੍ਰੈਸ ਰਿਪੋਰਟ ਸੀਗਾ ਦੇਰ ਇਜ਼ ਅ ਪ੍ਰੈਸ ਰਿਪੋਰਟ ਟੂਡੇ ਦੈਟ ਸਿਮਰਜੀਤ ਸੰਧੂ ਇਜ਼ ਕੌਟ ਫਰੋਮ ਇਟਲੀ ਕੌਟ ਇਨ ਇਟਲੀ ਬਟ ਹਾਲੀ ਸਾਨੂੰ ਕੋਈ ਅਫੀਸ਼ੀਅਲ ਨਹੀਂ ਨੋਟੀਫਿਕੇਸ਼ਨ ਅਰਮਾਨ ਸਰ ਕਿੱਥੇ ਕਿੱਥੇ ਸਪਲਾਈ ਕਰਦੇ ਸੀ ਕੁਝ ਹੋਈ ਹੈ ਉਹ ਵੀ ਹੈ ਵਾਂਸ ਅਰਮਾਨ ਕਿਹੜੇ ਕਿਹੜੇ ਆਇਆ ਅਰਮਾਨ ਸਰ ਜੋ ਅੰਕੁਸ਼ ਕਪੂਰ ਹੈ ਇਹਨਾਂ ਦੇ ਤਾਲੁਕ ਕਿਸ ਤਰ੍ਹਾਂ ਆਇਆ ਬਸਤਰਾਂ ਦੇ ਕੋਈ ਉਹਦਾ ਕੱਪੜੇ ਦਾ ਬਿਜ਼ਨਸ ਸੀਗੇ ਜਿੰਨਾ ਹੁਣ ਤੱਕ ਪਤਾ ਲੱਗਿਆ ਉਹ ਸ਼ਾਇਦ ਜਿੰਮ ਇਕੱਠੇ ਜਾਂਦੇ ਸੀ ਅੰਕੁਸ਼ ਕਪੂਰ ਸੰਧੂ ਤੇ ਸੁਖਵਿੰਦਰ ਇਹ ਇਕੱਠੇ ਜਿੰਮ ਜਾਂਦੇ ਸੀ ਉੱਥੇ ਦੋਸਤ ਬਣੇ ਸੀ ਐਂਡ ਦੈਟ ਇਜ਼ ਹਾਊ ਇਟ ਕੇਮ ਇਨ ਸਚ I cannot say that's a matter of investigation. ਛੇ ਲੋਕ ਲੇਕਿਨ ਮੈਂ ਦੁਬਾਰਾ ਕਹਿ ਰਿਹਾ ਲੜਕੀ ਦਾ ਰੋਲ ਅਸੀਂ ਵੈਰੀਫਾਈ ਕਰਾਂਗੇ ਵੀ ਉਹ ਸਿਰਫ ਪੁਲਿਸ ਨੂੰ ਜਿਹੜਾ ਹੈਗਾ ਰੋਕਣ 'ਚ ਕੁਛ ਹੈਗਾ ਜਾਂ ਐਕਚੁਲੀ ਪੂਰੇ ਡਰੱਗ ਦੇ ਉਹਦੇ ਵਿੱਚ ਹੈਗਾ ਕਿਉਂਕਿ ਜਿਹੜੀ ਇਨਫੋਰਮੇਸ਼ਨ ਹੈ ਉਸ ਹਿਸਾਬ ਨਾਲ ਚੀਜ਼ਾਂ ਦੇ ਹੈ ਬਟ ਵੀ ਵਿਲ ਵੈਰੀਫਾਈ ਇਟ ਸਰ ਪਤਾ ਲੱਗਾ ਕਿ ਇਹਦੇ ਤਾਰ ਯੂਰਪ 'ਚ ਜੁੜੇ ਕਿਉਂਕਿ ਮੇਨ ਬੰਦਾ ਯੂਰਪ 'ਚ ਹੈਗਾ ਜਿਹੜਾ ਇਹਨਾਂ ਨੂੰ ਸਾਰਾ ਕੁਛ ਕਰਦਾ ਸੀਗਾ ਹੋ ਸਕਦਾ ਯੂਰਪ 'ਚ ਹੋਵੇ ਅਤੇ ਹੋ ਸਕਦਾ ਕਿਤੇ ਹੋਰ ਦੇਸ਼ਾਂ ਨਾਲ ਵੀ ਹੋਵੇ ਉਹ ਅਸੀਂ ਇਨਵੈਸਟੀਗੇਟ ਡਿਟੇਲ ਵਿੱਚ ਕਰਾਂਗੇ ਵੀ ਹੈਵ ਸਮ ਲੀਡਸ ਬਟ ਵੀ ਕੈਨੋਟ ਡਿਸਕਲੋਜ਼ ਦੋਜ਼ ਐਟ ਦਿਸ ਪੁਆਇੰਟ ਜੋ ਇਨਫੋਰਮੇਸ਼ਨ ਹੈ ਸਾਡੀ ਇਹ ਕਰੀਬ ਕਰੀਬ ਇਹ ਕਹਿੰਦੀ ਹੈ ਕਿ ਇੱਕ ਮਹੀਨੇ ਦੇ ਕਰੀਬ ਹੀ ਇਹਨਾਂ ਨੇ ਹਾਇਰ ਕੀਤਾ ਸੀ ਗੁਡਾਓਂ ਔਰ ਇਸ ਤੋਂ ਪਹਿਲੇ ਹਾਲੇ ਤੱਕ ਜਿਹੜੇ ਵੀ ਸਾਡੀ ਵੈਰੀਫਿਕੇਸ਼ਨ ਹੈ ਉਹਦੇ ਵਿੱਚ ਕੋਈ ਹੋਰ ਪਿੱਛੇ ਦਾ ਨਹੀਂ ਆਇਆ ਇਹਨਾਂ ਦੀ ਐਕਟੀਵਿਟੀ ਪਰ ਇਹ ਬੰਦੇ ਕਿਉਂਕਿ ਸਿਮਰਨਜੀਤ ਸਿੰਘ ਸੰਧੂ ਨਾਲ ਲਿੰਕਡ ਰਹੇ ਨੇ ਇਸ ਕਰਕੇ ਹੋਰ ਵੈਰੀਫਿਕੇਸ਼ਨ ਦੀ ਲੋੜ ਹੈ ਉਹਦੇ ਵਿੱਚ ਅਸੀਂ ਇਹਨਾਂ ਦੀ ਪੁੱਛਗਿੱਛ ਵਿੱਚ ਜਿਹੜੀ ਚੀਜ਼ ਆਏਗੀ ਉਹ ਵੈਰੀਫਾਈ ਕਰਨਗੇ ਹਾਲੇ ਤੱਕ ਕੇਵਲ ਇੱਕ ਮਹੀਨੇ ਦੀ ਗੱਲ ਹੀ ਆਈ ਹੈ ਜਿਹੜਾ ਅਫਗਾਨੀ ਬੰਦਾ ਇੱਥੇ ਆਇਆ ਹੈ ਹੀ ਵਾਸ ਪ੍ਰਾਇਡਲੀ ਬ੍ਰੌਟ ਇਨ ਫਾਰ ਦਿਸ ਪਰਪਜ਼ ਓਨਲੀ ਦਿਸ ਇਜ਼ ਵੇਅਰ ਬਟ ਵੀ ਵਿਲ ਵੈਰੀਫਾਈ ਫਰਦਰ ਨਹੀਂ ਨਹੀਂ ਡਾਕਟਰ ਨਹੀਂ ਹੈ ਜੀ ਹੀ ਇਜ਼ ਅ ਲੇਮੈਨ ਬਟ ਹੀ ਇਜ਼ ਹੀ ਸੌਰਟ ਆਫ ਗਾਟ ਸਮ ਐਕਸਪਰਟਿਸ ਸਰ ਕੁਡ ਵੀ ਵਨ ਮਿੰਟ ਯੂ ਵਾਸ ਵਨ ਮਿੰਟ ਯੂ ਵਾਸ ਲੋਟ ਆਫ ਕੁਐਸਚਨਸ ਸਮਬਡੀ ਐਲਸ ਵੁੱਡ ਲਾਈਕ ਟੂ ਆਸਕ ਅ ਕੁਐਸਚਨ ਪੁੱਛੋ ਨੋਬਡੀ ਆਪ ਪੁੱਛੋ ਸਰ ਇਹ ਡਿਟੇਲ ਹਾਲੀ ਸਾਡੇ ਕੋਲ ਪੂਰੀ ਨਹੀਂ ਹੈਗੀ ਇਟਸ ਅ ਮੈਟਰ ਆਫ ਇਨਵੈਸਟੀਗੇਸ਼ਨ ਬਟ ਵੀ ਆਰ ਰੀਜ਼ਨੇਬਲੀ ਕੌਨਫੀਡੈਂਟ ਕਿ ਵੀ ਕੌਟ ਦੈਮ ਆਲਮੋਸਟ ਐਟ ਦਾ ਬਿਗਿਨਿੰਗ ਆਫ ਦਿਸ ਪਰਟੀਕੁਲਰ ਕੰਸਾਈਨਮੈਂਟ ਇਹ ਜਿਹੜੀ ਪਰਟੀਕੁਲਰ 194 ਸੀਗੀ ਇਸ ਤੋਂ ਸ਼ਾਇਦ ਇੱਕੋ ਹੀ ਕੰਸਾਈਨਮੈਂਟ ਉਹ ਪਹਿਲਾਂ ਕੱਢ ਚੁੱਕੇ ਅਤੇ ਦੂਜੀ 'ਚ ਅਸੀਂ ਇਹਨਾਂ ਨੂੰ ਪੋਸੀਬਿਲਿਟੀ ਹੈ ਬਟ ਹਾਲੀ ਦੈਟ ਇਜ਼ ਵਾਈ ਆਈ ਡੋਂਟ ਵਾਂਟ ਟੂ ਮੇਕ ਅ ਕਲੀਅਰ ਦਿਸ ਪੋਸੀਬਿਲਿਟੀ ਇਜ਼ ਕਿੰਨੇ ਕਿਲੋ ਹੈਰੋਇਨ ਬਣਾਉਣੀ ਸੀ ਸਰ ਉਹ ਮੈਂ ਡਿਸਕਲੋਜ਼ ਨਹੀਂ ਕਰ ਸਕਦਾ ਬਿਕੋਜ਼ ਦੈਟ ਇਫੈਕਟਸ ਆਰ ਫਰਦਰ ਇਹ ਸਾਰੇ ਪੁਆਇੰਟ ਸਾਡੇ ਸਟੈਂਡਰਡ ਇਨਵੈਸਟੀਗੇਸ਼ਨ ਦੇ ਹੈਗੇ ਜਦੋਂ ਸਾਡੀ ਇਨਵੈਸਟੀਗੇਸ਼ਨ ਅੱਗੇ ਚੱਲੂਗੀ ਜੇ ਕੋਈ ਪੋਲੀਟੀਕਲ ਪੇਟਰੀਅਨਸ ਵਾਲੀ ਗੱਲ ਹੈ ਵੀਲ ਟੇਕ ਐਕਸ਼ਨ ਅਗੇਂਸਟ ਕੁਝ ਮਹੀਨੇ ਪਹਿਲਾਂ ਵੀ 400-500 ਕਿਲੋ ਫੜੀ ਗਈ ਦਿੱਲੀ ਬਾਰਡਰ ਰੇਂਜ ਦੇ ਵਿੱਚ ਉਹਦੇ ਨਾਲ ਅਟੈਚ ਹੋ ਸਕਦੇ ਆ ਸਾਰੇ ਯਾਰ ਇਹ ਸਪੈਕੂਲੇਟਿਵ ਕੁਐਸਚਨ ਨੇ ਵੀ ਆਹ ਹੋ ਸਕਦਾ ਵੀ ਐਟ ਦਿਸ ਮੂਮੈਂਟ ਦਾ ਇਨਵੈਸਟੀਗੇਸ਼ਨ ਇਜ਼ ਓਨਲੀ ਅਬਾਊਟ ਯੂ ਨੋ ਲੈਸ ਦੈਨ 15 ਆਵਰਸ ਓਲਡ ਸੋ ਵੀ ਆਰ ਪ੍ਰੋਸੀਡਿੰਗ ਵਿਦ ਇਟ ਜਿਵੇਂ ਕੋਈ ਫੈਕਟਸ ਅੱਗੇ ਆਉਣਗੇ ਅਸੀਂ ਤੁਹਾਨੂੰ ਦੱਸ ਦਿੰਦੇ ਤੁਸੀਂ ਦੱਸ ਰਹੇ ਹੋ ਜਾਂ ਪੁੱਛ ਰਹੇ ਹੀ ਮੇਅਰ ਬੀਨ ਆਰ ਇਨਵੈਸਟੀਗੇਸ਼ਨ ਹੈਜ਼ ਨਥਿੰਗ ਟੂ ਡੂ ਵਿਦ ਫਲਾਣਾ ਬੰਦਾ ਕਿਸ ਪੋਲੀਟੀਕਲ ਪਾਰਟੀ 'ਚ ਹੈ ਅਸੀਂ ਔਨ ਫੈਕਟਸ ਵੀ ਡੋਂਟ ਐਜ਼ ਅ ਮੈਟਰ ਆਫ ਪੋਲਿਸੀ ਵੀ ਡੋਂਟ ਡਿਸਕਲੋਜ਼ ਐਨੀ ਕੋਸਟ ਥੈਂਕ ਯੂ ਸਰ ਥੈਂਕ ਯੂ ਵੈਰੀ ਮੱਚ ਪਲੀਜ਼ ਜੁਆਇਨ ਫੋਰ ਟੀ